ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਅਸਲਾਮੁ ਅਲੈਕਮ। ਵੇਖ ਰਹੇ ਹੋ ਤੁਸੀਂ ਆਪਣਾ ਕਰਨਾਣਾ ਚੈਨਲ ਅਤੇ ਮੈਂ ਤੁਹਾਡਾ ਮੇਜ਼ਬਾਨ ਹਾਜੀ ਇਰਫਾਨ। ਭਰਾਵਾਂ ਵਾਸਤੇ ਰੋਜ਼ਾਨਾ ਦੀ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵੀਦਾ। ਇਨਸ਼ਾਅੱਲਾ ਉਮੀਦ ਕਰਨਾ ਵੀਡੀਓ ਤੁਹਾਡੇ ਪਸੰਦ ਵੀ ਆਵੇਦੀ, ਤੁਸੀਂ ਲਾਈਕ ਵੀ ਕਰੋ ਦੇ, ਤੁਸੀਂ ਸ਼ੇਅਰ ਵੀ ਕਰੋ ਦੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਅਤੇ ਬੈੱਲ ਆਈਕਾਨ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਸਾਡੀ ਆਰ ਆਉਣ ਵਾਲੀ ਵੀਡੀਓ ਜਿਹੜੀ ਹੈ ਤੁਹਾਡੇ ਤੱਕ ਬਆਸਾਨੀ ਪਹੁੰਚ ਸਕੇ। ਵੀਡੀਓ ਜਿਹੜੀ ਬਣਾਉਣ ਲੱਗਾ ਜੀ, ਵੀਡੀਓ ਇਸ ਤਰ੍ਹਾਂ ਆਪਣੇ ਮੇਰੇ ਕਰਨਾਣਾ ਪਿੰਡ ਦੀ ਵੀਡੀਓ ਹੈ, ਜ਼ਿਲ੍ਹਾ ਗੁਜਰਾਤ, ਤਹਿਸੀਲ ਖਾਰੀਆਂ ਅਤੇ ਮਾਝੇ। ਇੱਕ ਬੜੀ ਖੂਬਸੂਰਤ, ਇਨਸ਼ਾਅੱਲਾ ਉਮੀਦ ਕਰਨਾ ਤੁਹਾਡੇ ਪਸੰਦ ਵੀ ਆਵੇਦੀ, ਤੁਸੀਂ ਲਾਈਕ ਵੀ ਕਰੋ ਦੇ, ਸ਼ੇਅਰ ਵੀ ਕਰੋ ਦੇ ਅਤੇ ਰੇਟ ਵੀ ਇਨਸ਼ਾਅੱਲਾ ਨਿੱਕੇ ਕੋਲ ਮੈਂ ਮਕੂਲ ਲਵਾਵਾਂ ਦਾ, ਜਿਤਨੇ ਦੀ ਮਾਝ ਹੈ ਇਨਸ਼ਾਅੱਲਾ ਉਤਰਿਆਂ ਦਾ ਹੀ ਲਵਾਵਾਂ ਦਾ ਰੇਟ। ਅਤੇ ਦੂਜੇ ਸੂਏ ਮਾਝ ਸੋਹਣਾ ਹੈ, ਘਰ ਦੀ ਮਾਝ ਹੈ ਉਹਨਾਂ ਦੀ, ਫਰਹਾਨ ਅਰਸ਼ਦ ਨਾਂ ਹੈ ਬੱਚੇ ਦਾ। ਅਤੇ ਉਹਦੇ ਕੋਲ ਮੈਂ ਪੁੱਛ ਲੈਂਦਾ ਮਾਝ ਦਾ ਕੀ ਹਿਸਾਬ ਕਿਤਾਬ ਹੈ, ਮਾਝ ਕਿਤਵੇਂ ਸੂਏ, ਕਿੰਨਾ ਕੁ ਦੁੱਧ ਪਿਛਲੇ ਸੂਏ ਕਰਦੀ ਰਹੀ ਹੈ, ਸਾਰੀ ਗੱਲਬਾਤ ਥੋੜ੍ਹਾ ਜਿਹਾ ਮੈਂ ਪੁੱਛਿਆ ਦੂਜੇ ਸੂਏ ਦਾ। ਲੇਕਿਨ ਉਹਦੇ ਕੋਲ ਮਜ਼ੀਦ ਪੁੱਛ ਲੈਂਦੇ ਉਹਦੇ 'ਚ ਕਿਹੜੀਆਂ ਖੂਬੀਆਂ ਨੇ, ਕਿਹੜੀਆਂ ਖਾਮੀਆਂ ਨੇ। ਇਨਸ਼ਾਅੱਲਾ ਧੋਖਾਬਾਜ਼ੀ ਨਹੀਂ ਹੋਣ ਲੱਗੀ ਅਤੇ ਇਨਸ਼ਾਅੱਲਾ ਇਸ ਗੱਲੇ ਗਰੰਟੀ ਦੇਣਾ ਪਿਆ ਜ਼ਿਆਦਾ, ਮੈਂ ਤਾਂ ਨਹੀਂ ਕਦੇ ਦਿੱਤੀ ਨਹੀਂ ਗਰੰਟੀ ਕਿਉਂਕਿ ਮੇਰੇ ਪਿੰਡ ਦੀ ਹੈ, ਤਾਂ ਵਾਸਤੇ ਪਿਆ ਦੇਣਾ। ਇਨਸ਼ਾਅੱਲਾ ਧੋਖੇਬਾਜ਼ੀ ਨਹੀਂ ਹੋਣ ਲੱਗੀ। ਦੂਜੀਆਂ ਮੱਝਾਂ ਵਿੱਚ ਵੀ ਸ਼ਾਜ਼ੋ ਨਾਜ਼ਰ ਕੋਈ ਹੋ ਜਾਵੇ ਤਾਂ ਹੋ ਜਾਵੇ, ਲੇਕਿਨ ਮੈਂ ਪਿੰਡ ਦੀ ਕਰਕੇ ਇਸ ਗੱਲੇ ਤਸੱਲੀ ਦੇਣਾ ਪਿਆ ਅਤੇ ਇਨਸ਼ਾਅੱਲਾ ਪੁੱਛ ਲੈਂਦੇ ਹਾਂ ਨਿੱਕੇ ਕੋਲ, ਉਮੀਦ ਹੈ ਕਿ ਤੁਹਾਡੇ ਪਸੰਦ ਆਵੇ ਦੀ। ਅਸਲਾਮ ਅਲੈਕਮ, ਕੀ ਹਾਲ ਹੈ? ਠੀਕ ਠਾਕ ਪੁੱਤਰਾ, ਜਿਹੜੀ ਮਾਝ ਹੁਣ ਚਾੜਨ ਲੱਗੇ ਆ ਵੀਡੀਓ, ਆਪਣਾ ਵੀਡੀਓ 'ਤੇ, ਇਹਦਾ ਕੀ ਹਿਸਾਬ ਕਿਤਾਬ ਹੈ? ਤੁਹਾਡੇ ਘਰ ਦੀ ਹੈ ਜਾਂ ਮੁੱਲ ਲਈ ਹੀ ਜੇ? ਘਰ ਦੀ ਮਾਝ ਹੈ। ਘਰ ਦੀ ਹੈ? ਘਰ ਦੀ। ਕਿਤਵੇਂ ਸੂਏ ਸੋਹਣਾ ਸੂਆ? ਦੂਸਰੇ ਸੂਏ। ਦੂਸਰੇ ਸੂਏ? ਜੀ। ਗਰੰਟੀ ਨਾਲ? ਗਰੰਟੀ ਨਾਲ। ਤੇ ਪਿਛਲਾ ਸੂਆ ਆਪਣਾ ਘਰ ਪੂਰਾ ਚੁੰਗਿਆ ਜੀ ਦਾ? ਜੀ, ਆਪਣੇ ਘਰ ਚੁੰਗਿਆ ਪੂਰਾ ਚੁੰਗਿਆ। ਇਸੇ ਤੇ ਦਿੱਤੀ ਸੀ ਜੇ ਕਿ ਘਰ ਹੀ ਪਾਲੀ ਜੇ? ਪਾਲੀ ਵੀ ਘਰ ਹੀ ਜੇ। ਤੇ ਫਿਰ ਘਰ ਹੀ ਪੂਰਾ ਚੁੰਗਿਆ ਜੀ ਨਾ? ਤੇ ਕਿਤਨਾ ਕੋ ਲਾਮ ਤੇ ਮਿਲਦੀ? 7-8 ਮਹੀਨੇ, 9 ਮਹੀਨੇ ਮਿਲ ਜਾਂਦੀ? 8 ਮਹੀਨੇ ਮਿਲੀ ਹੈ। 8 ਮਹੀਨੇ ਮਿਲਣ ਦੀ ਸਾਹੂ ਸੀਲ ਹੈ? ਮਿਲਣ ਦੀ ਸਾਹੂ ਸੀਲ ਹੈ। ਕਿੰਨੀਆਂ ਕੋ ਤਾਰਾਂ ਪਿਛਲੇ ਸੂਏ ਦਿੱਤੀਆਂ ਸੂ? 5 ਸੇਰ ਇੱਕ ਟਾਈਮ ਦੀਆਂ, ਪਿਛਲੇ ਦੋ ਥਣਾਂ ਚ 5 ਸੇਰ ਇੱਕ ਟਾਈਮ ਦੀਆਂ, ਯਾਨੀ ਕਿ 10 ਸੇਰ ਹੀ ਹੋ ਗਈ ਨਾ? ਤੇ ਜੇ ਇਤਰੀਆਂ ਥਣਾਂ ਵਿੱਚ ਕੋਈ 11-12 ਸੇਰ ਕਰ ਜਾਂਦੀ ਹੈ? ਜਾ ਕਰ ਜਾਂਦੀ ਹੈ। ਤੇ ਹੁਣ ਇਹਦੇ ਕਿੰਨੇ ਦਿਹਾੜੇ ਰਹਿੰਦੇ ਨੇ ਸੂਣ ਵਿੱਚ? ਇਹ 10ਵੇਂ ਦੀ 15 ਤਰੀਕ ਨੂੰ ਇਹਦੇ ਮਹੀਨੇ ਪੂਰੇ ਹੋ ਜਾਣੇ ਨੇ। 10 ਮਹੀਨੇ ਇਸ 15 ਨੂੰ? ਜਾ ਅੱਜ 13 ਹੋ ਗਈ ਹੈ। ਅੱਜ 13 ਹੋ ਗਈ, 2 ਦਿਨ ਰਹਿ ਗਏ। 15 ਤਰੀਕ ਦਿਹਾੜੇ ਪੂਰੇ ਹੋ ਜਾਣੇ, ਪੂਰੇ ਹੋ ਜਾਣੇ। ਲਓ ਜੀ, ਮੈਂ ਅੱਜ ਭਰਾਵਾਂ ਦੇ ਹੀ ਬੜੇ ਫੋਨ ਆਏ ਨੇ, ਮੈਂ ਹੁਣ ਵਿੱਚ ਇਸੇ ਗੱਲੇ ਡੇਟ ਵੀ ਬੋਲਣਾ। ਤਾਰੀਖ ਜਨਾਬ 13-9 ਮਹੀਨਾ ਹੈ ਅਤੇ ਜੁਮੇ ਦਾ ਦਿਨ ਹੈ। ਮੈਂ ਇਸ ਗੱਲੇ ਕਿਉਂਕਿ ਭਰਾਵਾ ਕਹਿੰਦੇ ਨੇ ਉੱਤੇ ਲਿਖਿਆ ਕਰੋ, ਉੱਤੇ ਨਹੀਂ ਮੈਂ ਮਜ਼ੀਦ ਇਸੇ ਗੱਲੇ ਵੀਡੀਓ ਦੇ ਵਿੱਚ ਬੋਲ ਛੜਿਆ। ਅਤੇ ਤੁਸੀਂ ਹੁਣ ਜਨਾਬ ਇਨਸ਼ਾਅੱਲਾ ਵੀਡੀਓ ਮੇਰੀਆਂ ਜਿਹੜੀਆਂ ਵੇਖੋ ਦੇ, ਕੋਈ ਸ਼ਾਜ਼ੋ ਨਾਜ਼ਰ ਰਹਿ ਜਾਏ ਜਿਹਦੇ ਵਿੱਚ ਤਾਰੀਖ ਨਾ ਬੋਲੀ ਜਾਏ, ਬੋਲਾਂ ਕਰਨ ਦੇ ਅੱਲਾ ਦੇ ਹੁਕਮ ਨਾਲ। ਨੰਬਰ ਬੋਲ ਹਨ ਕਿਆ? 0309-3520-805 ਨੰਬਰ ਉਹ ਬੋਲਣਾ ਕਿ ਜਿਹੜਾ ਆਨ ਰਹੇ ਔਰ ਬੰਦੇ ਨਾਲ ਗੱਲ ਬੜੇ ਮਤਾਦ ਆਰਾਮ ਨਾਲ, ਕੋਈ ਹੈ ਜਿਹੜਾ ਨਾ ਸੋੜਿਆ ਨਹੀਂ ਪੈਣਾ ਹੈ। ਲੈਂਦੇ ਨੇ ਬੰਦੇ ਵਿੱਚ, ਕਈ ਗੱਲਾਂ ਵੀ ਕਰਦੇ ਨੇ, ਬਸ ਜਿਹਨੇ ਲੈਣੀ ਜਿਹਦੀਆਂ ਨਸੀਬਾਂ ਵਿੱਚ ਹੋਈ ਲੈ ਲੇਦਾ, ਬੜੇ ਆਰਾਮ ਨਾਲ ਡੀਲ ਕਰਨਾ। ਠੀਕ ਹੈ, ਨੰਬਰ ਬੋਲ 0309-3520-805 ਫਿਰ 0309-3520-805 ਮਾਝ ਦਿਖਾਈਏ ਹੁਣ ਜੀ? ਮਾਝ ਵਿਖਾਓ। ਚਲੋ ਜੀ, ਮਹਾਵ ਮਾਝ ਲਿਖਿਆ, ਤੂੰ ਥੋੜ੍ਹਾ ਜਿਹਾ ਨਾ ਖੋਲ ਕੇ ਤੋਰਨੀ ਹੈ। ਮਾਝ ਬੰਦੇ ਨਵੇਂ ਵੇਖ ਕੇ ਨਾ ਤੇ ਮਜ਼ਾ ਡਰਦੀਆਂ ਨੇ, ਕੋਈ ਗੱਲ ਨਹੀਂ। ਤੇ ਦੂਜੇ ਸੂਏ ਮਾਝ ਨੇ ਸੁਣਿਆ ਜੀ, ਮਾਝ ਵੇਖੋ, ਮਾਝ ਪੂਰੀ ਮਾਨ ਵਹਾਣੀ ਹੈ ਜੀ, ਬੰਨ ਕੇ ਮਾਝ ਦਾ ਚੱਡਾ ਸੋਹਣਾ ਜਿਹਾ। ਠੀਕ ਹੈ, ਕਿ ਕੋਈ ਕੰਮੋ ਪੇਸ਼ੀ ਨਾ ਰਹੇ। ਦਿਹਾੜੇ ਦੋ ਤਰ੍ਹਾਂ ਦੇ ਦਿਹਾੜੇ ਰਹਿ ਗਏ ਸੋ ਫਰਹਾਨ ਦੇ ਕਹਿਣੇ ਨਾਲ ਕਿ 2 ਜਾਂ 3 ਦਿਹਾੜੇ ਕੱਢਦੀ। ਅੱਛਾ ਫਰਹਾਨ, ਇਹਦੀ ਨਾ ਤੂੰ ਵਿੱਚ ਬੋਲੀ ਜਾ, ਆਵਾਜ਼ ਕੈਚ ਹੁੰਦੀ ਰਹੇ ਦੀ। ਸਹੀ, ਇਹਦਾ ਕੀ ਡਿਮਾਂਡ ਹੈ? ਫਾਈਨਲ ਜਿਹੜੀ ਦੇ ਲੈ, ਜਿਤਨੇ ਦੀ ਦੇਣੀ ਹੈ। 2 ਲੱਖ ਜਿਹੜਾ ਨਾ ਗਣੜੀ ਬੰਨਣੀ ਹੈ, ਨਾ ਬੰਦਿਆਂ ਕੋਲ ਗੱਲਾਂ ਕਰਾਣੀਆਂ ਨੇ, ਜਿੰਨੇ ਦੀ ਮਾਝ ਹੈ ਨਾ ਉਨੇ ਦੀ ਗੱਲ ਕਰਨੀ ਹੈ। ਮਾਝ ਸੋਹਣੀ ਜੀ ਵਹਾਣੀ ਹੈ ਜੀ, ਮਾਝ ਵਿੱਚ ਕੋਈ ਸ਼ੱਕ ਨਾ ਰਹੇ, ਵੇਖਣ ਵਿੱਚ ਨਾ ਰਹੇ। ਬਾਕੀ ਭਰਾਵਾਂ ਦੇ ਜਿਹਨਾਂ ਦੇ ਪਸੰਦ ਆ ਗਈ ਉਹਨਾਂ ਲੈ ਲੈਣੀ ਹੈ। ਜਿਹੜੇ ਕਈ ਭਰਾ ਨੇ ਨਿੰਦਣ ਵਾਲੇ, ਬੇਨਿੰਦੇ ਨੇ, ਉਹ ਕੋਈ ਐਸੀ ਗੱਲ ਨਹੀਂ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਭਰਾ ਜਿਹੜੇ ਵੀ ਵੇਖਦੇ ਨੇ ਵੀਡੀਓ। ਬਹਰਾਲ ਇਹਦੀ ਫਾਈਨਲ ਕੀ ਡਿਮਾਂਡ ਹੈ? ਫਾਈਨਲ 2 ਲੱਖ ਰੁਪਇਆ। ਬਾਈ ਜੀ, ਇਹ ਕਿ ਹੋਰ ਇਹਦੀ ਗਰੰਟੀ ਇਹਨਾਂ ਦੀ ਦਿੰਦਾ? ਨਾ ਕੋਈ ਵਪਾਰੀ ਨੇ, ਨਾ ਕੋਈ ਪੇਸ਼ਾਵਰ ਨੇ, ਸਿਰਫ 100 ਮਜਬੂਰੀਆਂ ਆਪਣੀਆਂ ਘਰੇਲੂ ਹੁੰਦੀਆਂ ਨੇ ਜਿਹਦੀ ਵਜ੍ਹਾ ਦੀ ਮਾਝ ਵੇਚਦੇ ਨੇ। ਔਰ ਇਹਦੇ ਮਾਈ ਦਾ ਇਹ ਕਹਿਣਾ ਹਾਂ ਕਿ ਅਸੀਂ ਦੇਣੀ ਵੀ ਕੋਈ ਨਹੀਂ, ਅਸੀਂ ਸਿਰਫ ਦੇਣੇ ਹੀ ਇਸ ਗੱਲੇ ਕਿ ਲੋੜ ਹੈ, ਜ਼ਰੂਰਤ ਹੈ। ਠੀਕ ਹੈ, ਅਤੇ ਮਾਝ ਪਸੰਦ ਆਵੇ ਜ਼ਰੂਰ ਅਤੇ ਆਪਣਾ ਰਾਬਤਾ ਕਰ ਲਈਓ ਇਸੇ ਨੰਬਰ 'ਤੇ। ਇਨਸ਼ਾਅੱਲਾ ਉਮੀਦ ਕਰਨਾ ਕਿ ਤੁਹਾਡੇ ਪਸੰਦ ਆਵੇ ਜੀ। ਨੰਬਰ 24 ਘੰਟੇ ਆਨ ਰਹੇ ਦਾ। ਠੀਕ ਹੈ, ਨੰਬਰ ਆਨ ਰੱਖਣਾ ਜੀ। ਸਹੀ।
बस ठीक है, अल्लाह पाक करे खैर। तो इंशाल्लाह अगली वीडियो के नाल फिर मिलांगे। रब रखा, मैं भरावां दा दुआ गुआ, तुसी भी अपने आंढ गुआंढ भरावां दा ख्याल रख्या करो आपस विच। नंबर मेरा मौजूद है, सारे भरा ये कहिंदे ने हाजी जी तुहाडा नंबर नहीं लभदा, निक्के कोल लैणा पैंदा है। माइक ते भी लिखे है, मैं फिर बोल सकना 0346 6821 562 नंबर है। इंशाल्लाह जनाब इस नंबर ते व्हाट्सएप भी है, ईमो भी है। कई भरावां नाल राबता हो सकता है, कई नाल नहीं हो सकता, माजरत। लेकिन इंशाल्लाह उम्मीद करना कि वीडियो तुहाडे पसंद आवेगी। लो जी, इस वीडियो के नाल दिओ इजाजत, तो अगली वीडियो के नाल नैक्सट टाइम फिर मिलांगे। दोवां भरावां ने नारा तगड़े हो के चंगा तसली ना मारना है। पाकिस्तान के हालात जिहड़े ने बड़े बड़े कट्टन जा रहे ने, मोदी ने जिहड़ा काम मचाए है ना, तो नाल दुआ करनी कि अल्लाह तआला कश्मीर नूं भी इसे माहे मुहर्रम दा सदका अल्लाह तआला खुशियां आजादी दियां नसीब करे, उन्हां नूं भी खुशियां दियां किरणां सुबह अल्लाह तआला उन्हां दी तलूई इसे तरह करे, दुआ है। तो लो जी, इसे वीडियो के नाल दिओ इजाजत, इंशाल्लाह अगली वीडियो के नाल फिर मिलांगे। पाकिस्तान जिंदाबाद।